一样。诸位观众朋友们，你们什么呢？أعوذ بالله من الشيطان الرجيم بسم الله الرحمن الرحيم اللهم قل لوليك الحجة ابن الحسن صلواتك عليه وعلى آبائه في هذه الساعة وفي كل الساعة من ساعة الليل والنهار وليا وحافظا وقائدا وناصرا ودليلا وعينا حتى تسكنه أرضك طوعا وَتُمَتَّعُوا فِيهَا طَوِيلًا یا رب محمد و آل محمد واجل فرج آل محمد رب صلی علی محمد و آل محمد یا مولتی یا فاطمہ تو اغیثینی یا مولتی یا فاطمہ تو اغیثینی یا مولتی یا فاطمہ تو اغیثینی اللہم صلی علی محمد و آل محمد ایمان والے حسین بادشاہ دی عظمت تے باواز بلند صلوات پڑھو نعرہ تکبیر اللہ اکبر آل محمد دے خالق کریم مالک دا نام ہے مل کے باواز بلند نعرہ تکبیر اللہ اکبر نعرہ رسالت یا رسول اللہ نبیان دے سردار دا نام اللہ دی کلی رحمت دا نام جوانان جنت دے سرداران دے کریم تے لجبال نامے دا نام ہے کبرات میں مل کے باواز بلند نعرہ رسالت یا رسول اللہ نعرہ حیدری نبیان مشکل کشا دا نام ہے علی بادشاہ دا نام اتنی عظمت اتنی عزت والا نام ہے اللہ دی کائنات اچ مرشد علی دا نام او نام ہے جڑا حرامی تے حلالی دی پہچان ہے سنی بیٹھے ہو تاں سنو شیعہ بیٹھے ہو تاں سنو اے کسے بندے دی گال نہیں دنیا دار بندے دی زبان دے نکلے ہوئے لفظ نہیں کسے مولوی وائز ذاکر نہیں آکھیا ممبر آل محمد دی قسم اون دی زبان دے نکلو لفظن جن دی زبان اللہ دی اجازت دے بغیر حرکاتی نائی کریں دی محمد مصطفیٰ کالی کملی والے دا فرمان یا علی اللہ دی این پوری کائنات اچ تیرے نال محبت او بندہ رکھے سی جڑا حلال دا ہو سی دشمنی او رکھے سی جڑا حرام دا ہو سی ایسے پیشوا دا نام گھبرا کے نہیں مل کے باواز بلند نعرہ حیدری جتنی جتنی غرض ہے آل محمد پاک اور کریم گھرانے نال اتنی بلند صلوات پڑھو اعوذ باللہ من الشیطان اللعین الرجیم بسم اللہ الرحمن الرحیم قرآن دی ابتدا تے صلوات الحمدو للہ رب العالمین الصلاۃ والسلام علی اشرف الانبیاء والمرسلین صلوات صاحب دا جوال میرا سیدنا و شفینا و نبینا وادینا ابل قاسم محمد محمد المصطفی بلند صلوات والنا سیدت الجلیلت مقدسہ طاہرہ المطاہرہ
المطل ملا صدیقۃ الکبری السیدۃ النساء العالمین سین دی عظمت صلوات چند پتھر ڈٹھے ایک قبر اتے گیا درد جگر کو کھائے روئندی گل دل فورن کر تسلیم گیا یا ام المصیب دے مولا کے نا تھک وسد رکھے رومن نے روتی چند پتھر ڈٹھے ایک قبر اتے گیا درد جگر کو کھائے دل فورن کر تسلیم گیا یا ام المصیب دے مولا تھانو او مقام وائن دکھاوے جتا زہرا دی قبر ہے دنیا دے محلات روشن پہ ہونن بطول دی قبر تے دیوا بالن لئی کوئی نہیں دل فورن کر تسلیم گیا یا ام المصیب دے تھوڑے آنسو قبول فرماوے غربت دی اگلی سطر سنے دل فورن کر تسلیم گیا یا ام المصیب دے ام المصیب آدھے کہکون جائیں اپنی ساری زندگی چ خوشی نہ ڈٹھی ہوئے صدا کو ہو ونیا پردا پیا نقشا بغور تے وہ کہہ دن دا او گیا نظر دے سامنے آئے اوئی واسطے قبر تے چادر کوئی نہیں دھی رہی حس باج بطول دی مزار تے چادر کیوں نہیں نوکر جو نوکر جو ہاں نوکر جوانی مانے نوکر نوکر چند پتھر ڈٹھے ایک قبر ہوتے گیا درد جگر کو کھائے دل فورن کر تسلیم گیا یا ام المصیب دے کیڑا جرم محمد دھی دا اج غربت پہ وسدی ہے نوکر پڑھنا پیا نقشہ بازار تے وہ کہہ دن دا او گیا نظر دے سامنے آئے اوئی واسطے قبر تے چادر کوئی نہیں دھی رہی اس باج جڑی چھتری شارا چادر منگ دی گئی ہے جین دی دیا دیا چادر دیو میں وڈی پردہ دارا علی دی دھی تھوڑے آنسو قبول فرماوے دہ ماہ رمضان دیں او دیں جڑے دیں بطول یتیم ہوئیے جڑے دیں جناب ختیجہ این جہان تٹور کائنات دے رسول قرآن دی تلاوت پہ کرنے ہیں خالق دی آواز جبرائیل جی رب جلیل چھوڑ میری عبادت جلدی کر میری طرفوں میرے محبوب نو ون کے آؤ کہ اللہ پیا فرمیں دے اللہ دا حکم اے قرآن بند کر جلدی کر اسلام دی موسنا لازے دی مہمان دین تے احسان ہے نا جناب ختیجہ دے جناب ختیجہ اولاد دی مہمان نے جبرائیل این نبیان دے سردار نو پیغام سنایا نبیان دے سردار قرآن دی تلاوت بند کیتی قرآن مجید نو مناسب مقام تے رکھ کے روندو یا رسول گھر چ داخل ہوئے جناب ختیجہ ڈٹے سردار خیر تے کیوں پہ روندے وے اون ویلے نبیان دے سردار ختیجہ دے پاس ویکھے گل کیتی ختیجہ ہنے جبرائیل مینو دسے تو لازے دی مہمان ہے میری بطول یتیم ہون والی ہے نبیاں دے سردار نے ڈٹا ختیجہ دے پاسے حسرت بھری نگاہ نال لے کے رو کے فرمینن ختیجہ میرے نال رہ کے طرح طرح دیاں تکلیفاں ڈٹیاں نے
मेरे नाल लगद की तई लोगां दे ताने बर्दाश्त कीते नी थोड़े रोवण वास्ते लफ्ज पियादा खतीजा दे पासे वेख के फिर मैंने खतीजा शेबे अभी तालिब दे विच पत्ते खा दे नी मेरे नाओ लुकां भरी जिंदगी गुजारी आई मैं मुहम्मद मुस्तफा दा दिले तू कुछ मंगे आ मैं अता करा हूं वेले जनाबे खतीजा तड़प गए या रसूल अल्लाह क्या मेरे वास्ते एक काम है तै जय मेरा शोहरे बतूल जय मेरी धीए या रसूल अल्लाह मेरे वास्ते काम है मुहम्मद मुस्तफा फरमाने नहीं खतीजा मेरा जो दिले तू कुछ मंगिया मैं देवा जना बार बार इसरार कीता ने जनाबे खतीजा फरमाए सरदार जे आख इन्ने वल मैं मंगदिया अता करो अल्लाह दी कुली रहमत नबी फरमाने खतीजा मांग मुहम्मद क्या देवी बीबी पाक फरमाने जे दे सकदे हो वत इसे गल दी जमानत दो बीबिया दे मेरे टुर वजन तू बाद मेरी तूल कोई न रुआवे जे दे सकदे हो नौकरा मेरे टुर वंजन तो बाद मेरी बतूल नु कोई न रुआवे नबियां दे सरदार दी डाड़ी हंजुआ नाल पुस गई है जनाबे खतीजा दी डाड़ निकली है सरदार हुण आखा ने मांग जडा मैं मंगे तुसा रोवन लग गए हो नबियां दा सरदार फरमांदे खतीजा जंदी जमानत दित्ते ही तैनू क्या दसावा फरमाने ने मेरे टुर वंजन तो बाद तेरी दी बहु रोवण है मेरे टुर वंजन तो बाद तेरी दी बहु रोवणे जनाबे खतीजा फरमाने जमाने दे नबी हुए आवण आला मनजा दिखाओ मैनू दसाओ तो सही मेरी धी नू रुआवण कहे नबियां दे सरदार दोंगलियां दराज कीतियां फरमाने खतीजा मरिया उंगली दे दरमियान दे कहेंदा दिल दुखे लीला मैनू माफ करे सो जनाबे खतीजा डिठे मुहम्मद मुस्तफा दा दरबारे कच्छिया लियो माहौल बदला होया डिठे बतूल नू रोंदा होया डिठे नबियां दे सरदार पूछे नसा खतीजा केड़ा मनदा निठई मुंह ते पिट के दे क्या नसावा थवाडे मिंबर उते ओ कोई होर बैठे माहौल है मिसाल कचहरी ओ बन साहिल फेका भाई हक मंगदी ओ मेरी बचड़ी दर्दा मारी रोक आदे पे हस दे असहाब दे ओ मेरी दीदी दे खिलचारी आदे वदी सनाद दे पुरजे नौकर नौकरा नौकरा बाबा हर दादार दे नौकरा वदी सनाद दे पुरजे चुन दी है मेरी बचड़ी दर्दा मारी ए मंजर इटे नबियां दे सरदार दी डहा निकल गई है या रसूल अल्लाह ए दुख जो सहम तू पर आंदे वे नबियां दा सरदार फरमांदे नहीं खतीजा मिंबर ही मेरे दरबारी मेरे ए मंजर देख के तू बर्दाश्त नहीं कर सकी मैनू कोई होर मंजर याद आ गया या रसूल अल्लाह अपनी रिसालत दा वास्ते केड़ा मंजर याद आ गया ने हूं वेले कहना दा रसूल रज रुने रो के दे क्या नसावा ए नहीं दरबार ओ शराबी दा इत कोई मौजूद सिपा नहीं ओ इत कोई नहीं रश बदमाशां दा तेरी दी कोई बा जरीदा नहीं रोकिया दिन तेरी दी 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 हो सी बिन चादर ओ वेला याद दीवानी होसन हाथ पहबां विच रसियां दे ओ कुलब सी टुरन दा अली दी थोड़े आंसू कबूल फरमावे कीर सैयद दी दुआ है जितने जितने कदम चल के आए हो कायनात दा करीम अल्लाह इबादत शुमार फरमावे बानियां दा पूर खलूस है तमाम इबादत शुमार होवे कायनात दा करीम रहीम अल्लाह आले मुहम्मद घराने दी अजमत दा वास्ते दुखां दा वास्ते जो मोमिन बे औलाद इन उन्हां नूं औलाद नरीना अता फरमा जो मोमिन बीमार इन मज़लूम करबला दी बीमारी दा वास्ते उन्हां नूं शिफाए कुली अता फरमा
ਰੁਕੀਆਂ ਚਾਹਵਾਂ ਤਾਂ ਮੁਕੰਮਲ ਮਸਾ ਪੜ੍ਹ ਸਕਦਾ ਕਿ ਮੇਰੇ ਤੋਂ ਬਾਅਦ ਮੇਰੇ ਉਸਤਾਦ ਮੋਹਤਰਮ ਪਹੁੰਚਣਾ ਅਤੇ ਮੇਰਾ ਦਿਲ ਹੈ ਵੀ ਮੈਂ ਜਨਾਬ ਨੂੰ ਇੱਕ ਅੱਧਾ ਕਸੀਦਾ ਸੁਣਾ ਦੇਵਾਂ ਔਰ ਉਸ ਤੋਂ ਬਾਅਦ ਜ਼ਿਕਰ ਮਸਾਹਿਬ। ਮੌਕੇ ਦਾ ਮਜ਼ਮੂਨ ਮੈਂ ਨਹੀਂ ਪੜ੍ਹਨਾ ਕਿਉਂਕਿ ਹੱਕ ਹੀ ਹੁੰਦਾ ਹੈ ਜਿਹੜਾ ਆਖਰੀ ਜ਼ਾਕਿਰ ਹੋਵੇ ਉਹਦਾ ਹੱਕ ਹੁੰਦਾ ਉਹ ਮੌਕੇ ਦਾ ਮਜ਼ਮੂਨ ਪੜ੍ਹੇ। ਥੋੜ੍ਹਾ ਜਿਹਾ ਹਟ ਕੇ ਪੜ੍ਹਨੇ ਨੇ ਮਜ਼ਮੂਨ ਹੈ। ਇਜਾਜ਼ਤ ਉਹਨਾਂ ਦਾ ਜ਼ਿਕਰ ਸੁਣਾਵਾਂ ਜਿਨ੍ਹਾਂ ਦਾ ਜ਼ਿਕਰ ਅੱਲਾਹ ਕਰਿੰਦੇ, ਜਿਨ੍ਹਾਂ ਦੇ ਜ਼ਿਕਰ 'ਚ ਆਵਣਾ ਇਬਾਦਤ, ਜਿਨ੍ਹਾਂ ਦੇ ਜ਼ਿਕਰ 'ਚ ਬਾਹਵਣਾ ਇਬਾਦਤ, ਜਿਨ੍ਹਾਂ ਦੇ ਜ਼ਿਕਰ 'ਚ ਬੋਲਣਾ ਇਬਾਦਤ। ਚੰਗੀਆਂ ਜ਼ੁਬਾਨਾਂ ਕੱਛੀ ਵਾਲਿਓ ਮੈਂ ਆਦਾ ਰਹਿੰਦਾ ਉਹ ਹੋਣੀਆਂ ਜਿਹੜੀਆਂ ਹੁਸੈਨ ਬਾਦਸ਼ਾਹ ਦੇ ਜ਼ਿਕਰ ਦੀ ਰੌਣਕ ਬਣੇ। ਮੇਰੀ ਰੂਟੀਨ ਇਹ ਹੈ ਕਿ ਮੈਂ ਕਿਸੇ ਮੂਮਿਨ ਨੂੰ ਕਦਾ ਨਹੀਂ ਆਖਾਂ ਮੇਰੇ ਪਾਸੇ ਦੇਖ ਪਿੱਛਾ ਕਿਉਂ ਬਹਿ ਗਏ, ਅੱਗਾਂ ਕਿਉਂ ਨਹੀਂ ਪਾਉਂਦਾ, ਹੱਥ ਬੱਧੀ ਕਿਉਂ ਬੈਠੇ, ਹੱਥ ਖੋਲੀ ਕਿਉਂ ਬੈਠੇ। ਕਿਸੇ ਮੂਮਿਨ ਨਾਲ ਕਦਾ ਵੀ ਮੈਂ ਹਕੀਰ ਸੈਦ ਕੋਈ ਗੱਲ ਨਹੀਂ ਕੀਤੀ, ਅਕੀਦਾ ਤਨ ਡਿਪਟੀ ਰਹਿੰਦਾ ਰਹਿਣਾ। ਮੇਰਾ ਕੰਮ ਹੈ ਹੁਸੈਨ ਬਾਦਸ਼ਾਹ ਦਾ ਜ਼ਿਕਰ ਸੁਣਾਵਣਾ, ਜਨਾਬ ਦਾ ਕੰਮ ਹੈ ਹੁਸੈਨ ਬਾਦਸ਼ਾਹ ਦਾ ਜ਼ਿਕਰ ਸੁਣਨਾ। ਜਿਹੜਾ ਘਰੋਂ ਚੱਲ ਕੇ ਆਉਂਦਾ ਹੈ, ਜਿਹੜੇ ਅੰਦਾਜ਼ 'ਚ ਬਾਵੇ, ਭਾਵੇਂ ਹੱਥ ਬੰਨ ਕੇ ਬਾਵੇ, ਭਾਵੇਂ ਹੱਥ ਖੋਲ ਕੇ ਬਾਵੇ, ਭਾਵੇਂ ਹੱਥ ਟੇਕ ਕੇ ਬਾਵੇ, ਆਂਦਾ ਹੁਸੈਨ ਦਾ ਜ਼ਿਕਰ ਸੁਣਨੇ। ਬਿਸਮਿਲ੍ਲਾ ਮੌਲਾ ਕਨਾ ਜਨਾਬ ਨੂੰ ਵਜ਼ਾ ਰੱਖੇ। ਪਹਿਲੀਆਂ ਚੰਦ ਸਤਰਾਂ ਖੁਸ਼ ਨਸੀਬ ਹਨ ਉਹ ਲੋਕ ਜਿਹੜੇ ਹੁਸੈਨ ਦੇ ਜ਼ਿਕਰ ਦੀ ਰੌਣਕ ਬਣਦੇ। ਆਪਣੇ ਦਾਦਾ ਉਸਤਾਦ ਉਸਤਾਦ ਮੁਰੀਦ ਅੱਬਾਸ ਲੰਗਾ ਸਾਈਂ ਕਰਵਟ ਕਰਵਟ ਜੰਨਤ ਨਸੀਬ ਹੋਵਨੇ, ਉਹਨਾਂ ਬਜ਼ੁਰਗਾਂ ਦੀ ਯਾਦ 'ਚ ਚੰਦ ਸਤਰਾਂ ਸ਼ਾਨ ਹੁਸੈਨ ਦੀਆਂ ਜਨਾਬ ਦੀਆਂ ਝੋਲੀਆਂ ਤੱਕ ਪਹੁੰਚਾਉਣਾ ਚਾਹੁੰਦਾ। ਉਹ ਲਿਖਣ ਪੜ ਗਏ ਯਜ਼ੀਦ ਅੱਜ ਵੀ ਹਜ਼ਾਰ ਹੁਸਨ ਹੁਸੈਨ ਦੁਨੀਆਂ 'ਤੇ ਬੇਬਦਲ ਲੇ, ਹੁਸੈਨ ਜੰਨਤ ਦਾ ਬਾਦਸ਼ਾਹ ਯਜ਼ੀਦ ਨਾਰੇ ਸਕਰ ਦਾ ਬਲ ਲੇ। ਇਵੇਂ ਗੱਲ ਹੈ ਜਾਂ ਕੋਈ ਨਾ? ਯਜ਼ੀਦ ਅਨਖੁੱਟ ਅਜ਼ਾਬ ਸਮਝੋ, ਹੁਸੈਨ ਬਹਿਰੇ ਕਰਮ ਦੀ ਛਲ ਲੇ, ਹੁਸੈਨ ਸਬਰੋ ਰਜ਼ਾ ਦਾ ਪੈਕਰ, ਯਜ਼ੀਦ ਬਦਕਾਰ ਬੇਅਮਲ ਲੇ। ਯਜ਼ੀਦ ਲਾਨਤ ਦਾ ਤੌਕ ਪਾ ਕੇ ਹਰਾਮ ਤੂੰ ਵੀ ਹਰਾਮ ਬਣ ਗਏ, ਹੁਸੈਨ ਦਾ ਹਰ ਕਦਮ ਜਹਾਂ 'ਤੇ ਨਬੀ ਦਾ ਸੱਚਾ ਨਿਜ਼ਾਮ ਬਣ ਗਏ। ਪੜ੍ਹੇ ਲਿਖਿਆ ਬਾ ਮੇਰੇ ਸਾਹਮਣੇ ਮੁਤਾਲੇ ਵਾਲੇ ਲੋਕ ਤਸ਼ਰੀਫ ਫਰਮਾ ਹੋ, ਮੇਰਾਜ ਮੁਹੰਮਦ ਮੁਸਤਫਾ ਇੱਕ ਪਾਸੇ, ਮੇਰਾਜ ਵਾਲੀਏ ਕਰਬਲਾ ਇੱਕ ਪਾਸੇ। ਨਿਆਜ਼ ਹੁਸੈਨ ਪੂਰੀ ਤਵੱਜੋ, ਨਬੀਆਂ ਦੇ ਸਰਦਾਰ ਵੀ ਮੇਰਾਜ ਕੀਤਾ, ਤੁਹਾਡੇ ਅਤੇ ਮੇਰੇ ਮੁਰਸ਼ਿਦ ਹੁਸੈਨ ਵੀ ਮੇਰਾਜ ਕੀਤਾ। ਬਜ਼ੁਰਗ ਬਾਪ ਤਸ਼ਰੀਫ ਫਰਮਾਓ, ਨਬੀਆਂ ਦੇ ਸਰਦਾਰ ਦਾ ਮੇਰਾਜ ਸੁਣਾਵਾਂ, ਨਾਲ ਹੁਸੈਨ ਬਾਦਸ਼ਾਹ ਦੇ ਮੇਰਾਜ ਦੀ ਅਜ਼ਮਤ ਦੱਸਾਵਾਂ। ਨਬੀਆਂ ਦਾ ਸਰਦਾਰ ਅੱਲਾਹ ਦੀ ਕੁੱਲੀ ਰਹਿਮਤ ਹੈ, ਹੁਸੈਨ ਬਾਦਸ਼ਾਹ ਦਾ ਨਾਨਾ ਹੈ। ਹੱਕ ਤਾਂ ਹੀ ਵੀ ਨਬੀਆਂ ਦੇ ਸਰਦਾਰ ਦਾ ਮੇਰਾਜ ਅਫਜ਼ਲ ਹੋਵੇ ਆ, ਬੁਲੰਦ ਹੋਵੇ ਆ, ਲੇਕਿਨ ਮਿੰਬਰ ਆਲੇ ਮੁਹੰਮਦ ਦੀ ਕਸਮ, ਮੇਰਾਜ 'ਚ ਹੁਸੈਨ ਬਾਦਸ਼ਾਹ ਨਬੀਆਂ ਦੇ ਸਰਦਾਰ ਤੋਂ ਵੱਧ ਗਈ ਹੈ। ਵਧੇ ਕਿਵੇਂ? ਰਸੂਲ ਚੜਿਆ ਬਰਾਕ ਤੇ ਸਭ ਹਦਾਂ ਮਿਟਾ ਕੇ ਮੇਰਾਜ ਕੀਤਾ, ਹੁਸੈਨ ਘੋੜੇ ਦੀ ਪੁਸ਼ਤ ਕੋਲੂ ਜ਼ਮੀਂ ਤੇ ਆ ਕੇ ਮੇਰਾਜ ਕੀਤਾ, ਰਸੂਲ ਅੱਲਾਹ ਦੇ ਅਰਸ਼ ਕੋ ਸਹਿਰਗਾਹ ਬਣਾ ਕੇ ਮੇਰਾਜ ਕੀਤਾ, ਹੁਸੈਨ ਅੱਲਾਹ ਕੋ ਕਰਬਲਾ ਵਿੱਚ ਹੱਥੋਂ ਸਡਾ ਕੇ ਮੇਰਾਜ ਕੀਤਾ। ਫਰਿਸ਼ਤੇ ਜੈ ਜਾ ਤੇ ਝਾੜੂ ਦੇਵੇਂ, ਊਂ ਦਸ਼ਤ ਊਂ ਨੈਨ ਵਾਕੂ ਦੇਖੋ, ਖੁਦਾ ਦਾ ਜੇ ਅਰਸ਼ ਦੇਖਣੇ ਤਾਂ ਹੁਸੈਨ ਦੀ ਕਰਬਲਾ ਕੋ ਦੇਖੋ। ਇਜਾਜ਼ਤ ਰਹੋ ਤਾਂ ਪਹਿਲਾ ਕਸੀਦਾ ਹੀ ਮੇਰਾ ਦਿਲ ਬਣ ਗਿਆ ਬਈ, ਕਸੀਦਾ ਪਹਿਲਾ ਤੇ ਹੁਸੈਨ ਬਾਦਸ਼ਾਹ ਦੀ ਇੱਜ਼ਤ ਦਾ, ਹੁਸੈਨ ਬਾਦਸ਼ਾਹ ਦੀ ਅਜ਼ਮਤ ਦਾ ਕਸੀਦਾ ਜਨਾਬ ਦੀਆਂ ਝੋਲੀਆਂ ਤੱਕ ਪਹੁੰਚਾਉਣਾ ਚਾਹੁੰਦਾ। ਜਿਤਨਾ ਜ਼ਿਹਨ 'ਚ ਹੁਸੈਨ ਬਾਦਸ਼ਾਹ ਦਾ ਮਕਾਮ ਬੁਲੰਦ ਹੈ, ਬੁਲੰਦ ਸਲਵਾਤ ਪੜ੍ਹੋ, ਅੱਲਾਹੁਮਾ ਅਜ਼ੀਮ ਇਬਾਦਤ ਜ਼ਿਕਰ ਸਲਵਾਤ ਬਾਵਾਜ਼ ਬੁਲੰਦ ਸਲਵਾਤ ਪੜ੍ਹੋ, ਅੱਲਾਹੁਮਾ ਜਿੰਦ ਦਿਲ ਵਿੱਚ ਵਸਦਾ ਹੈ ਸੁਣੋ ਪਿਆਰ ਹੁਸੈਨ ਦਾ, ਜਿੰਦ ਦਿਲ ਵਿੱਚ ਵਸ
ਪਿਆਰ ਹੁਸੈਨ ਦਾ ਹਾਂ ਹਾਂ ਜਿਹਦੇ ਦਿਲ ਵਿੱਚ ਵਸਦਾ ਹੈ ਜਿਹਦੇ ਦਿਲ ਵਿੱਚ ਹੁਸੈਨ ਦੀ ਮੁਹੱਬਤ ਹੈ ਜਿਹਦੇ ਦਿਲ ਵਿੱਚ ਵਸਦਾ ਹੈ ਸੁਣ ਪਿਆਰ ਹੁਸੈਨ ਦਾ ਹਾਂ ਜਿਹਦੇ ਦਿਲ ਵਿੱਚ ਵਸਦਾ ਹੈ ਮਿਲ ਕੇ ਨਾਰੇ ਹੈਦਰੀ ਹਾਂ ਜਿਹਦੇ ਦਿਲ ਵਿੱਚ ਵਸਦਾ ਹੈ ਸੁਣ ਪਿਆਰ ਹੁਸੈਨ ਦਾ ਹਾਂ ਜਿਹਦੇ ਦਿਲ ਵਿੱਚ ਵਸਦਾ ਹੈ ਸੁਣ ਪਿਆਰ ਹੁਸੈਨ ਦਾ ਹਾਂ ਹਾਂ ਜਿਹਦੇ ਦਿਲ ਵਿੱਚ ਵਸਦਾ ਉਹਦੀ ਇੱਜ਼ਤ ਕਿਆ ਹੈ ਪਿਆਰ ਪੂਰੀ ਤਵੱਜੋ ਹੁਸੈਨੀਓ ਜਿਹਦੇ ਦਿਲ ਵਿੱਚ ਵਸਦਾ ਹੈ ਸੁਣ ਪਿਆਰ ਹੁਸੈਨ ਦਾ ਹਾਂ ਹਾਂ ਉਹਦੇ ਬਖਤ ਬੁਲੰਦ ਹੋਸਨ ਹਾਂ ਉਹਦੇ ਬਖਤ ਕਹਿੰਦੇ ਉਹਦੇ ਬਖਤ ਜੁਤਾਬੇਦਾਰ ਹੁਸੈਨ ਦਾ ਜਿਹਦੇ ਦਿਲ ਵਿੱਚ ਵਸਦਾ ਹੈ ਸੁਣੋ ਪਿਆਰ ਹੁਸੈਨ ਦਾ ਜਿਹਦੇ ਦਿਲ ਵਿੱਚ ਹੁਸੈਨ ਦੀ ਮੁਹੱਬਤ ਹੈ ਉਹਦੇ ਬਖਤਾਂ ਦਾ ਕਿਆ ਮਕਾਮ ਹੈ ਉਹਦੇ ਬਖਤਾਂ ਦੀ ਕਿਆ ਬੁਲੰਦੀ ਨਿਆਜ਼ ਹੁਸੈਨ ਪੂਰੀ ਤਵੱਜੋ ਸ਼ੇਰ ਸੁਣਾਵਾਂ ਮੌਲਾ ਦਾ ਅਦਨਾ ਜੀ ਮਦਾ ਖਾਨ ਹੋ ਕੇ ਇੱਕ ਮਸ਼ਵਰਾ ਦੇਵਣ ਲੱਗਾ ਉਹ ਮਸ਼ਵਰਾ ਕਿਹੜਾ ਕਿਵੇਂ ਬਈ ਜਿਹੜਾ ਨੌਕਰ ਬਣ ਜਾਵੇ ਜ਼ੈਨਬ ਦੇ ਵੀਰ ਦਾ ਜਿਹੜਾ ਨੌਕਰ ਬਣ ਜਾਵੇ ਸੁਣੇ ਜ਼ੈਨਬ ਦੇ ਵੀਰ ਦਾ ਹਾਂ ਤਾਬੇਦਾਰ ਹੋ ਜਾਵੇ ਸਖੇ ਸ਼ਬੇ ਦਾ ਹਾਂ ਤਾਬੇਦਾਰ ਉਹ ਕੁਸਿਲਾ ਕਿਆ ਮਿਲ ਸੀ ਹਾਂ ਹਾਂ ਉਹ ਖੁਲਦ ਵਿੱਚ ਵੈਸੀ ਸੁਣੇ ਖੁਲਦ ਵਿੱਚ ਵੈਸੀ ਜੋ ਮਾਤਮਦਾਰ ਹੁਸੈਨ ਦਾ ਜਿਹਦੇ ਦਿਲ ਵਿੱਚ ਵਸਦਾ ਹੈ ਅਲਾਮੇ ਅਬਾਸ ਤੇ ਮੇਰਾ ਹੱਥ ਮਿੰਬਰ ਗਵਾਏ ਜੰਨਤ ਬਣੀ ਵੀ ਹੁਸੈਨ ਬਾਦਸ਼ਾਹ ਦੇ ਮਾਤਮੀਆਂ ਵਾਸਤੇ ਹੈ ਆਜ਼ਾਦਾਰਾਂ ਵਾਸਤੇ ਹੈ ਲੇਕਿਨ ਗੱਲ ਵਿੱਚ ਇੱਕ ਹੈ ਮੈਂ ਸਯਦਾਂ ਖਰੀਆਂ ਗੱਲੀਆਂ ਗੱਲਾਂ ਕਰਦਾ ਰਹਿੰਦਾ ਵੀ ਗੱਲ ਇਹ ਜਿਵੇਂ ਅਸਾਂ ਆਦੇ ਹਾਂ ਜੋ ਅਸਾਂ ਮਦੀਨੇ ਵਾਲਿਆਂ ਦੇ ਨੌਕਰ ਹੈ ਦੁਆ ਮੰਗੀ ਕਰੋ ਬਰੋਜ਼ ਮਾਸ਼ਰ ਉਹ ਹੀ ਆਖਣ ਚਾ ਜੋ ਇਹ ਸਾਰਾ ਗੁਲਾਮ ਪਿਆ ਆਉਂਦੇ ਜੰਨਤ ਸਲਾਮ ਕਰੇ ਸੀ ਨਿਆਜ਼ ਹੁਸੈਨ ਪੂਰੀ ਤਵੱਜੋ ਦੱਸਾਵਣਾ ਚਾਹੁੰਦਾ ਸੱਚਾ ਅਜ਼ਾਦਾਰ ਆਲ ਮੁਹੰਮਦ ਦੇ ਦਰਵਾਜ਼ੇ ਦਾ ਸੱਚਾ ਨੌਕਰ ਲਫਸਾਂ 'ਤੇ ਤਵੱਜੋ ਕਰਾਇਆ ਕੱਛੀਆ ਲਿਓ ਕੇ ਜੇ ਹੋਣਾ ਚਾਹੀਦਾ ਹੈ ਹੋਂਦਾ ਕੇ ਜਾਈਏ ਇਬਨ ਜ਼ਿਆਦ ਦਾ ਦਰਬਾਰ ਈ ਦਰਬਾਰ ਵਿੱਚ ਅਲੀ ਦੀ ਮੁਹੱਬਤ ਦਾ ਪਰਵਾਨਾ ਜਨਾਬ ਮੁਖਤਿਆਰ ਪੇਰੇ ਬੇੜੀਆਂ ਗੱਲ 'ਚ ਤੌਕ ਹੱਥ 'ਚ ਹੱਥ ਕੜੀਆਂ ਦਰਬਾਰ ਵਿੱਚ ਅਲੀ ਦਾ ਦੀਵਾਨਾ ਇਵੇਂ ਪਿਆਉਂਦੇ ਜਿਵੇਂ ਸ਼ੇਰ ਸ਼ਿਕਾਰ ਦੁਆਉਂਦੇ ਦੋ ਚਾਰ ਸਿਪਾਹੀ ਜਿਹੜੇ ਮੌਜੂਦ ਹਨ ਜਿਹੜੇ ਬਾਕੀ ਲੋਕ ਮੌਜੂਦ ਹਨ ਮੈਂ ਦੱਸਣਾ ਅਜ਼ਮਤ ਜਾਂ ਬੁਲੰਦੀ ਦੇ ਲਫ਼ਜ਼ ਉਹ ਚੰਗੇ ਉਹਨਾਂ ਜਿਹੜੇ ਦੁਸ਼ਮਣ ਦੇ ਮੂੰਹ 'ਚੋਂ ਨਿਕਲੇ ਇਹਨਾਂ ਦੁਸ਼ਮਣਾਂ ਨੇ ਜਨਾਬ ਮੁਖਤਿਆਰ ਨੂੰ ਆਉਂਦਾ ਡਿੱਠੇ ਹੁਸੈਨ ਬਾਦਸ਼ਾਹ ਦੇ ਸ਼ੇਰ ਕੋ ਆਉਂਦਾ ਡਿੱਠਾ ਨੇ ਇੱਕ ਬਹਿਦੇ ਪਾਸੇ ਵੇਖ ਕੇ ਆਦਨ ਇਹ ਕੌਣ ਕਹਿ ਦਈਏ ਜਿਹੜਾ ਨਾ ਫੌਜਾਂ ਤੋਂ ਡਰਦਾ ਜਿਹੜਾ ਨਾ ਹਾਕਮ ਤੋਂ ਡਰਦਾ ਇਹਦੇ ਚਿਹਰੇ 'ਤੇ ਪਰੇਸ਼ਾਨੀ ਕੋਈ ਨਹੀਂ ਇਹ ਕੌਣ ਪਿਆਉਂਦੇ ਨਾਲ ਵਾਲਾ ਬੰਦਾ ਤਾਰਫ ਕਰਾ ਕੇ ਆਦਾ ਆ ਮੈਂ ਤੈਨੂੰ ਇਹ ਕੈਦੀ ਦਾ ਤਾਰਫ ਕਰਾਵਾਂ ਇਹ ਕੌਣ ਜਨਾਬ ਮੁਖਤਿਆਰ ਦੇ ਪਾਸੇ ਵੇਖ ਕੇ ਆਦਾ ਜੰਨਤ ਦੇ ਮਾਲਿਕ ਦਾ ਨੌਕਰ ਪਿਆ ਆਂਦੇ ਪੂਰੀ ਤਵੱਜੋ ਨਤੀਜੇ ਤੇ ਨਿਗਾਹ ਜਨਾਬ ਮੁਖਤਿਆਰ ਦੀ ਅਜ਼ਮਤ ਸੁਣੀਏ ਕਿਵੇਂ ਬਈ ਜੰਨਤ ਦੇ ਮਾਲਿਕ ਦਾ ਨੌਕਰ ਪਿਆ ਆਂਦੇ ਜੰਨਤ ਦੇ ਮਾਲਿਕ ਦਾ ਨੌਕਰ ਪਿਆ ਆਂਦੇ ਹਾਂ ਹਾਂ ਸੁਣ ਪਿਆਰ ਸੈਦਾਂ ਦਾ ਇਹਦੇ ਦਿਲ ਦੇ ਵਿੱਚ ਐ ਸੁਣ ਪਿਆਰ ਤੇ ਡਰਦਾ ਕਿਉਂ ਨਹੀਂ ਇੱਥ ਕਹਿ ਤੂੰ ਨਹੀਂ ਡਰਦਾ ਇੱਥ ਕਹਿ ਤੂੰ ਨਹੀਂ ਡਰਦਾ ਆਜ਼ਾਦਾਰ ਹੁਸੈਨ ਦਾ ਜਿਹਦੇ ਦਿਲ ਵਿੱਚ ਵਸਦਾ ਹੈ ਯਾ ਅਲੈ ਸਲਾਮ ਮੌਲਾ ਕਨਾ ਜਨਾਬ ਨੂੰ ਵਸਦਾ ਰੱਖੇ ਜਿਹੜੇ ਲਫ਼ਜ਼ਾਂ ਨਾਲ ਜਿਹੜੇ ਬੰਦੇ ਸ਼ਾਇਰੀ ਨਾਲ ਮੁਹੱਬਤ ਰੱਖਦੇ ਹੋ ਦਿਲ ਨਹੀਂ ਚਾਹੁੰਦਾ ਇਹ ਸ਼ੇਰ ਛੋੜਨ 'ਤੇ
سامنا چاہنا محمد مصطفیٰ کیڑے بشر تے راضی ہے؟ نیاز حسین پوری توجہ، ایلین مرتضی کہندے تے راضی، جناب سیدہ کہندے تے راضی ہیں، پوری توجہ چاسا، کوئی طول تقریر نہیں، کیویں بھائی؟ ہر اس بشر تے راضی بطول ہے، ہر اس بشر کہندے تے راضی بطول ہے، راضی علی بھی ہے، راضی رسول ہے، کچھ لو سر چمنا، راضی علی بھی ہے، راضی رسول ہے، جڑا جڑا بشر ہے، کیا بشر ہے، ہاں زوار حسین دا جند دل وچ وسدا ہے، مولا کنا جناب وسدا رکھے، جتنا جتنا ذہن آل محمد دا مقام بلند ہے، بلند صلوات پڑھو، اجازت دیو تا ہک قصیدہ جناب نو میں ہور دور حاضرہ دا، اور اس تو بعد ہک قصیدہ دا ہک مصرع بزرگاں دی یاد وچ، اور تھوڑا جہا ذکر مصحف، جتنا جتنا ذہن وچ آل محمد دا مقام بلند ہے، اتنی بلند صلوات پڑھو، تیرے ناں دا چاندن نہ ہووے ساڈا نیک ستارہ نہیں ہوندا، سترہ تھوڑیاں سنیاں ہویاں قصیدہ میں بارہویں آقا دی عظمت دا جناب نے جھولیاں تک پہنچاونا چاہنا، تیرے ناں دا چاندن نہ ہووے ساڈا نیک ستارہ نہیں ہوندا، تہاڈا دشمن جو بھی ہے سانو ہرگز پیارا نہیں ہوندا، جبریل تو آئے مجلس وچ ساری طرفو آنکھیں آقا کو، ہن آ بھی جا چن عسکری دا تیرے باج گزارا نہیں ہوندا، ایک سم خدا مولا ہے سب دے صدا، مولا ہے سم خدا مولا، بارہویں آقا دے بغیر ہوندے گزارا، جہندا جہندا نہیں ہوندا، مل کے نعرے حیدری، مولا ہے سب دے صدا مولا، ایک سم خدا مولا ہے سب دے صدا مولا، ہے سم خدا کیڑی مولا ہے سب دے صدا لا، کہ تیرے بج نہیں نبھدے، کہ تیرے نبھدیے نبھدے، کہ تیرے بج نہیں نبھدے، اے پردہ ہٹا مولا ایک قسم خدا، ہر ادادار ہر موالی حسین بادشاہ دا منن والا، بارہویں آقا دا راہ پیا دے دے پے یا کوئی نہ، امام بارگاہ ہوئے خالق دا پاک گھر ہوئے، ساری ایا دعا ہے کیڑی پوری توجہ، جلدی جلدی آوے شالا سونا پتر ایلے دا، جلدی اکھیاں سن ویکھن کیتے باہر ونو رے جلے دا، نہ ہن ترسا مولا، نہ ہن ترسا مولا، تے جلوا دکھا مولا ایک قسم خدا، سلوات باواز بلند پڑھو، اللہم صلی اللہ علی محمد، عظیم عبادت ذکر سلوات باواز بلند سلوات پڑھو، اے خدا کو کر گئے راضی محمد مصطفیٰ والے، خدا کو کر گئے راضی محمد مصطفیٰ والے، خدا کو کر گئے راضی محمد
ਮੁਸਤਫਾ ਵਾਲੇ ਖੁਦਾ ਕੋ ਕਰ ਗਏ ਰਾਜ਼ੇ ਮੁਹੰਮਦ ਮੁਸਤਫਾ ਵਾਲੇ ਖੁਦਾ ਕੋ ਕਰ ਗਏ ਰਾਜ਼ੇ ਮੁਹੰਮਦ ਮੁਸਤਫਾ ਵਾਲੇ ਖੁਦਾ ਕੋ ਕਰ ਗਏ ਰਾਜ਼ੇ ਮੁਹੰਮਦ ਮੁਸਤਫਾ ਵਾਲੇ ਮੁਹਰ ਦਾਜ਼ੇ ਬੁਜ਼ੀਨਤ ਮੁਰਤਲਾ ਤੇ ਮੁਰਤਲਾ ਵਾਲੇ ਮੁਰਤਲਾ ਵਾਲੇ ਕੱਚੇ ਵਾਲੇ ਉਹ ਸ਼ੇਰ ਸੁਣਾਵਾਂ ਆਲੇ ਮੁਹੰਮਦ ਨੂੰ ਖਾਲਿਕ ਦੀ ਜ਼ਾਤ ਨੇ ਮਕਾਮ ਕੈਸਾ ਅਤਾ ਕੀਤਾ ਇੱਜ਼ਤ ਕੈਸੀ ਬਖਸ਼ੀ ਨਿਆਜ਼ ਹੁਸੈਨ ਪੂਰੀ ਤਵਜੋ ਕੋਈ ਤੂਲ ਤਕਰੀਰ ਨਹੀਂ ਸ਼ੇਰ ਸੁਣਾਉਣਾ ਚਾਹਨਾ ਸ਼ੇਰ ਤੇ ਨਿਗਾਹ ਕਿਵੇਂ ਬਈ ਨਬੀ ਸਾਰੇ ਇਨ੍ਹਾਂ ਦੇ ਜ਼ੇਰ ਸਾਇਆ ਹਨ ਨਬੀ ਸਾਰੇ ਇਨ੍ਹਾਂ ਦੇ ਜਨਤ ਸਾਰੇ ਰਿਆਇਆ ਹਨ ਜਵਾਲਾਲੇ ਜਨਤ ਸਾਰੇ ਰਿਆਇਆ ਹਨ ਦਿੱਤੀ ਪਾਰੀ ਰਜ਼ਾ ਸਰ ਤੇ ਮੁਖਤਿਆਰੇ ਜਨਤ ਚਾ ਹੈ ਤਾਂ ਪੁੱਛਦਾ ਵਨ ਤੂੰ ਸੈਯਦ ਕਰ ਬਲਾ ਵਾਲੇ ਜਨਤ ਚਾ ਇਸਲਾਮ ਦੇ ਦੋ ਦਰਬਾਰਾਂ ਵਿੱਚ ਦੋ ਬੀਬੀਆਂ ਦਾਖਲ ਥਈਆਂ ਇੱਕ ਦੀ ਨਬੀ ਦੀ ਦੂਜੀ ਦੀ ਅਲੀ ਦੀ ਹਨ ਨੂੰ ਹੈ ਮਾਵਾਂ ਇੱਕ ਦੀ ਨਬੀ ਦੀ ਦੂਜੀ ਦੀ ਅਲੀ ਦੀ ਹਨ ਨੂੰ ਹੈ ਓਹ ਇੱਕ ਦੀ ਅਲੀ ਦੀ ਦੂਜੀ ਦੀ ਨਬੀ ਦੀ ਹਨ ਨੂੰ ਹੈ ਗਈਆਂ ਜੋ ਹਨ ਕਿਤਨੀ ਦੇਰ ਖੜੀਆਂ ਉਹ ਇੱਕ ਤ੍ਰੈ ਘੰਟੇ ਓ ਬਈ ਨੌ ਘੰਟੇ ਨਿਰਵਾਰਨ ਦੇਂਦੀਆਂ ਰਹੀਆਂ ਜਦਾ ਮੌਤ ਆਈ ਹਨ ਡੂਹੇ ਜ਼ਖਮੀ ਵਿੱਚ ਕਬਰ ਦੇ ਕਬਰ ਦੀਆਂ ਕੰਧਾਂ ਤੱਕ ਰੋਂਦੀਆਂ ਗਈਆਂ ਪੜਦਾ ਪੀਆਂ ਇਸਲਾਮ ਦੇ ਦੋ ਦਰਬਾਰਾਂ ਵਿੱਚ ਕੱਚੀ ਵਾਲੇ ਉਹ ਰਹਿੰਦੀ ਤਈਆ ਗੱਲ ਈਸਾਈਆਂ ਦੇ ਦਰਬਾਰ ਨਾ ਹਨ ਹਿੰਦੂਆਂ ਦੇ ਦਰਬਾਰ ਨਾ ਹਨ ਮੁਸਲਮਾਨਾਂ ਦੇ ਦਰਬਾਰ ਇਸਲਾਮ ਦੇ ਦੋ ਦਰਬਾਰਾਂ ਵਿੱਚ ਤੇ ਦੋ ਬੀਬੀਆਂ ਦਾਖਲ ਥਈਆਂ ਇੱਕ ਦੀ ਨਬੀ ਦੀ ਦੂਜੀ ਦੀ ਅਲੀ ਦੀ ਹਨ ਡੂਹੇ ਮਾਵਾਂ ਓਹ ਇੱਕ ਤ੍ਰੈ ਘੰਟੇ ਓ ਬਈ ਨੌ ਘੰਟੇ ਨਿਰਵਾਰਨ ਦੇਂਦੀਆਂ ਰਹੀਆਂ ਜਦਾ ਮੌਤ ਆਈ ਹਨ ਡੂਹੇ ਜ਼ਖਮੀ ਵਿੱਚ ਕਬਰ ਜਦਾ ਮੌਤ ਆਈ ਹਨ ਡੂਹੇ ਜ਼ਖਮੀ ਵਿੱਚ ਕਬਰ ਦਿਲ ਚਾਹੁੰਦਾ ਇੱਕ ਬਜ਼ੁਰਗਾਂ ਦਾ ਹੋਰ ਵੈਣ ਹੀ ਪੜ੍ਹਨਾ ਜਾਂਦੇ ਬਾਰੇ ਜਨਾਬ ਖਤੀਜਾ ਫਰਮਾ ਗਈ ਹੈ ਯਾ ਰਸੂਲ ਅੱਲਾ ਮੇਰੀ ਧੀ ਦੀ ਪਾਰਤ ਉਹਨੇ ਮੇਰੀ ਧੀ ਨੂੰ ਰੋਵਣ ਨਾ ਦੀ ਵੇ
ਜਿਹੜਾ ਮੰਜ਼ਰ ਜਨਾਬ ਖਤੀਜਾ ਡਿੱਟਾ ਜਨਾ ਆਈ ਜੋ ਹੈ ਮਿੰਬਰ ਦੇ ਸਾਹਮਣੇ ਹੋਇਆ ਕਿਆ ਹੈ। ਹੱਕ ਮਿਲੇ ਜਾਂ ਕੋਈ ਨਾ ਬਾਦ ਨਬੀ ਦੇ ਦੀ ਨਬੀ ਜਿਹੜਾ ਹੱਕ ਮਿਲਿਆ ਦਰਬਾਰੋਂ ਕੁਝ ਮਸਜਿਦ ਵਿੱਚੋਂ ਤਕਸੀਮ ਥਿਆ ਕੁਝ ਮਸਜਿਦ ਪਾਕ ਦੇ ਬਜ਼ੁਰਗਾਂ ਦੀ ਮਿਹਨਤ ਮਿਲੇ ਹੱਕ ਪੜਦਾ ਪੀਆਂ ਬਾਦ ਨਬੀ ਦੇ ਦੀ ਨਬੀ ਕੋ ਤੇ ਜਿਹੜਾ ਹੱਕ ਮਿਲਿਆ ਦਰਬਾਰੋਂ ਕੁਝ ਮਸਜਿਦ ਵਿੱਚੋਂ ਤਕਸੀਮ ਥਿਆ ਕੁਝ ਮਸਜਿਦ ਪਾਕ ਪਰ ਦਿਲ ਜੋ ਨਾਜ਼ੇ ਕੇ ਨੌਕਰਾ ਪੜਦਾ ਪੀਆਂ ਬਾਦ ਨਬੀ ਦੇ ਦੀ ਨਬੀ ਕੋ ਤੇ ਜਿਹੜਾ ਹੱਕ ਮਿਲਿਆ ਦਰਬਾਰੋਂ ਕੁਝ ਮਸਜਿਦ ਵਿੱਚੋਂ ਤਕਸੀਮ ਥਿਆ ਕੁਝ ਮਸਜਿਦ ਪਾਕ ਦੇ ਲੀਲਾ ਕਹਿੰਦਾ ਦਿਲ ਲੁਖੇ ਮੈਨੂੰ ਮਾਫ਼ ਕਰੇ ਦੱਸਾਵਾਂ ਤਫਸੀਲ ਨਾਲ ਹੱਕ ਮਿਲਿਆ ਕਿਵੇਂ ਹੈ ਉਹ ਕੁਝ ਮਿਲਿਆ ਹਸਨ ਦੀ ਉਹ ਮਈਆ ਤੂੰ ਤੇ ਬਣ ਤੀਰ ਉੱਠੇ ਚੌਧਾਰੋਂ ਉਹ ਕੁਝ ਮਿਲਿਆ ਉਮੁਲ ਮਸਾਇਬ ਕੋ ਜਿਹੜਾ ਸੈਨ ਜਿਹਦੇ ਪਾ ਇਹ ਤਾਂ ਹੱਕ ਮਿਲੇ ਨਬੀ ਦੀ ਧੀ ਕੋ ਨੌਕਰ ਨਬੀ ਦੇ ਦੀ ਨਬੀ ਕੋ ਜਿਹੜਾ ਹੱਕ ਮਿਲਿਆ ਦਰਬਾਰੋਂ ਕੁਝ ਮਸਜਿਦ ਵਿੱਚੋਂ ਤਕਸੀਮ ਥਿਆ ਕੁਝ ਮਸਜਿਦ ਪਾ ਪੜਦਾ ਪਿਆ ਕੁਝ ਮਿਲਿਆ ਹਸਨ ਦੀ ਉਹ ਮਈਆ ਤੂੰ ਤੇ ਬਣ ਤੀਰ ਉੱਠੇ ਚੌਧਾਰੋਂ ਤੇ ਕੁਝ ਮਿਲਿਆ ਉਮੁਲ ਮਸਾਇਬ ਕੋ ਜਿਹੜਾ ਸੈਣ ਗਿਦੇ ਪਾ ਨਹੀਂ ਥੋੜ੍ਹਿਆਂ ਸੁ ਕਬੂਲ ਫਰਮਾਵੇ। ਸ਼ੀਆ ਕੌਮ ਨਾ ਰੋਵਿਆ ਅਗਰ ਮੁਸਲਮਾਨ ਉਹ ਦਰਵਾਜ਼ੇ ਦਾ ਹਯਾ ਚੱਕਰੇ ਨਾ ਜਿਹੜੇ ਦਰਵਾਜ਼ੇ 'ਤੇ ਮਲਕਲ ਮੌਤ ਹੀ ਰੁਕ ਵੈਂਦਾ ਹੈ ਜਿਹੜੇ ਦਰਵਾਜ਼ੇ 'ਤੇ ਅੱਲਾਹ ਦੀ ਕੁੱਲੀ ਰਹਿਮਤ ਰੁਕ ਵੰਜੇ ਹਾ। ਅਜੇ ਨਬੀਆਂ ਦੇ ਸਰਦਾਰ ਦਾ ਕਫਾ ਨਹੀਂ ਮੈਲਾ ਨਾਈ ਹੋਇਆ ਮੁਸਲਮਾਨ ਤੋਹਫੇ ਚਾਹ ਕੇ ਬਤੂਲ ਦੇ ਦਰਵਾਜ਼ੇ 'ਤੇ ਆਏ। ਪੁਰਾਣੀ ਮਜ਼ਮੂਨ ਇਸ ਪਾਸੇ ਨਹੀਂ ਵੰਜਣਾ ਚਾਹੁੰਦਾ ਚੰਦ ਦੁੱਖ ਜਨਾਬ ਸੈਯਦਾ ਦੇ ਸੁਣਾਉਣਾ ਚਾਹੁੰਦਾ ਚੰਦ ਦੁੱਖ ਅਲੀ ਬਾਦਸ਼ਾਹ ਦੇ ਮਿੰਬਰ ਵਾਲੇ ਮੁਹੰਮਦ ਦੀ ਕਸਮ ਹਿਕ ਨਹੀਂ ਅਲੀ ਬਾਦਸ਼ਾਹ ਘਰ ਦੇ ਵਿੱਚ ਹਨ ਜਨਾਬ ਸੈਯਦਾ ਨੂੰ ਰੋਂਦਾ ਹੋਇਆ ਡਿੱਠਾਂ ਨੇ ਕਰੀਬ ਆ ਕੇ ਬਹਿ ਗਏ ਕਾਇਨਾਤ ਦੇ ਅਮੀਰ ਅਤੇ ਪੁੱਛਾਂ ਨੇ ਬਤੂਲ ਕਿਆ ਫਿਦਕ ਜੋ ਨਹੀਂ ਮਿਲਿਆ ਈ ਵਜ੍ਹਾ ਤੂੰ ਪੈ ਰੋਂਦੇ ਵੇ। ਫਰਮੈਨਨ ਕਾਇਨਾਤ ਦੇ ਅਮੀਰ ਫਰਮਾਇਆ ਤਲਵਾਰ ਮੈਨੂੰ ਚਾਹ ਦੇ ਬੁਰਕਾ ਸ਼ਰੀਅਤ ਦਾ ਪਾ ਮੇਰੇ ਨਾਲ ਆਪਣੇ ਬਾਬੇ ਦੀ ਮਜ਼ਾਰ 'ਤੇ ਜੁਲ ਇਜਾਜ਼ਤ ਤੂੰ ਗਿੰਦੇ ਕਾਇਨਾਤ ਦਾ ਅਮੀਰ ਫਰਮੈਂਦੇ ਫਿਦਕ ਜਾਣੇ ਮੈਂ ਅਲੀ ਜਾਣਾ ਮੈਂ ਤਾਂ ਤੇਰੇ ਬਾਬੇ ਦੇ ਅਮਰ 'ਚ ਪਾ ਬੰਦਾ ਮੈਂ ਅਲੀ ਇਤਨਾ ਕਮਜ਼ੋਰ ਨਾ। ਹਸਨੈਨ ਦੀ ਅੰਮਾ ਇਜਾਜ਼ਤ ਤੂੰ ਲੈ ਦੇ ਫਿਦਕ ਜਾਣੇ ਮੈਂ ਅਲੀ ਜਾਣਾ ਨਹੀਂ ਜਾ ਅਲੀ ਇੱਕ ਆਲਮ ਦੇ ਸੁਣੇ ਲਫ਼ਜ਼ ਜਨਾਬ ਦੀਆਂ ਝੋਲੀਆਂ ਤੱਕ ਪਹੁੰਚਾਉਣਾ ਚਾਹੁੰਦਾ ਜਿਹੜੇ ਮੈਂ ਹਕੀਰ ਸੁਣਨ ਹੈ ਬਤੂਲ ਤੇ ਰੋਂਦੇ ਕਿਉਂ ਪਏ ਵੇ ਜਿਹੜਾ ਪੁੱਛਾਂ ਨੇ ਨਾ ਰੋਂਦੇ ਕਿਉਂ ਪਏ ਵੇ ਉਹ ਵੇਲੇ ਮੁਹੰਮਦ ਮੁਸਤਫਾ ਦੀ ਧੀ ਹਸਰਤ ਭਰੀ ਨਿਗਾਹ ਡਿੱਠੀ ਹੈ ਕਾਇਨਾਤ ਦੇ ਅਮੀਰ ਦੋ ਯਾ ਅਲੀ ਮੈਂ ਰੋਂਦੀ ਪਈ ਹਾਂ ਮੈਂ ਹਸਨੈਨ ਤੂੰ ਸੁਣੀਏ ਸੁਲੇਮਾਨ ਤੂੰ ਸੁਣੀਏ ਤੁਸਾਂ ਜਿਹੜੇ ਵੇਲੇ ਮਦੀਨੇ ਦੀ ਗੱਲੀ 'ਚ ਵਹਿੰਦੇ ਵੇ ਯਾ ਅਲੀ ਤੁਹਾਡੇ 'ਤੇ ਲੋਕ ਸਲਾਮ ਨਹੀਂ ਪੈਂਦੇ ਜਿਤਨਾ ਬਹਾਦਰ ਅਲੀ ਇਤਨਾ ਰੁਨੇ ਦਾੜੀ ਹੰਝੂਆਂ ਨਾਲ ਪੁੱਸ ਗਈ ਹੈ
ਰੋਂਦਾ ਰੋਂਦਾ ਮਿੱਟੀ ਤੇ ਬਹਿ ਗਈ ਹੈ ਮੁਹੰਮਦ ਦੀ ਧੀ, ਇਹੋ ਕੁਝ ਸੁਣਨ ਦੇ। ਯਾ ਅਲੀ ਤੇਰੀ ਇਮਾਮਤ ਦੀ ਕਸਮ, ਮੈਂ ਇਹੋ ਕੁਝ ਸੁਣੀ ਹੈ। ਕਾਇਨਾਤ ਦਾ ਅਮੀਰ ਰੋ ਕੇ ਆਦੇ ਬਤੂਲ ਤੇ, ਤਾਂ ਇਹੋ ਕੁਝ ਸੁਣੇ, ਮੈਂ ਅਲੀ ਇਤਨਾ ਗਰੀਬ ਹਾਂ, ਅਗਰ ਮਦੀਨੇ ਦੇ ਕਹਿ ਸ਼ਖਸ ਤੇ ਮੈਂ ਸਲਾਮ ਕਰਾਂ, ਮੈਨੂੰ ਜਵਾਬ ਨਹੀਂ ਦਿੰਦੇ। ਮੈਂ ਅਲੀ ਸਲਾਮ ਕਰਾਂ, ਮੈਨੂੰ ਜਵਾਬ ਨਹੀਂ ਦਿੰਦੇ। ਇਤਨੀ ਅਜ਼ਮਤ ਵਾਲੀ ਬੀਬੀ ਫੱਜਰ ਹੀ ਰੋਵਿਆ, ਬਾਬੇ ਸ਼ਾਮ ਹੀ ਰੋਵਿਆ, ਵਹਿਣ ਨਾ ਕਰੇਂਦੀ। ਲੋਕਾਂ ਨੂੰ ਬਤੂਲ ਦਾ ਰੋਵਣ ਪਸੰਦ ਨਾ ਆਇਆ। ਕਹਿਨਾ ਦੇ ਅਮੀਰ ਦੇ ਕੋਲ ਹਨ, ਯਾ ਅਲੀ ਬਤੂਲ ਨੂੰ ਆਖੋ ਬਾਬੇ ਨੂੰ ਘੱਟ ਰੋਵੇ, ਸਾਡੇ ਆਰਾਮ ਵਿੱਚ ਖਲਲ ਆਉਂਦੇ। ਕਹਿਨਾ ਦਾ ਅਮੀਰ ਰੋਕਿਆ ਤੇ ਮੁਸਲਮਾਨੋ ਹਯਾ ਕਰੋ, ਬਤੂਲ ਕਦਾਂ ਉੱਚਾ ਕੁਰਾਨ ਹੀ ਨਹੀਂ ਪੜ੍ਹਿਆ। ਤੁਸਾਂ ਕਿਵੇਂ ਆਦੇ ਵਿੱਚ ਬਤੂਲ ਬਾਬੇ ਨੂੰ ਰੋਂਦੀ ਏ? ਇਹ ਮੁਸਲਮਾਨ ਕਾਇਨਾਤ ਦੇ ਅਮੀਰ ਦੇ ਪਾਸੇ ਦੇ ਕਹਿੰਦੇ ਨੇ, ਯਾ ਅਲੀ ਸਾਕੂ ਊਂ ਵੇਲੇ ਪੱਕ ਹੁੰਦੇ, ਊਂ ਵੇਲੇ ਮਾਲੂਮ ਹੁੰਦੇ ਜੋ ਹੁਣ ਬਤੂਲ ਬਾਬੇ ਨੂੰ ਰੋਂਦੀ ਪਈ ਏ। ਕਾਇਨਾਤ ਦਾ ਅਮੀਰ ਫਰਮਾਇੰਦੇ ਕਿਹੜੇ ਵੇਲੇ? ਮੁਸਲਮਾਨ ਕਾਇਨਾਤ ਦੇ ਅਮੀਰ ਦੇ ਪਾਸੇ ਵੇਖ ਕਹਿੰਦੇ ਨੇ, ਯਾ ਅਲੀ ਜਿਹੜੇ ਵੇਲੇ ਬਤੂਲ ਰੋਂਦੀ ਏ, ਮਦੀਨੇ ਦੀਆਂ ਦੀਵਾਰਾਂ ਹਲ ਵਹਿੰਦੀਆਂ, ਬੱਚੇ ਮਾਵਾਂ ਦਾ ਦੁੱਧ ਨਹੀਂ ਪੀਂਦੇ। ਜਿਹਨੇ ਇਹ ਗੱਲ ਕੀਤੀ ਨੇ, ਕਾਇਨਾਤ ਦੇ ਅਮੀਰ ਘਰ ਹੀ ਚੈਨ, ਬਤੂਲ ਬਾਬੇ ਦੇ ਉਮਤੀ ਦਰਵਾਜ਼ੇ 'ਤੇ ਆਏ ਨਹੀਂ ਹੈ। ਯਾ ਅਲੀ ਮੈਂ ਕੋ ਮੁਕਾਨ ਡੇਵਣਾ ਹੈ? ਨਹੀਂ, ਬਤੂਲ ਮੁਕਾਨ ਡੇਵਣ ਨਹੀਂ ਆਏ। ਆਖਣਾ ਹੈ ਜੋ ਬਤੂਲ ਕੋਈ ਵਕਤ ਮੁਕਰਰ ਕਰੇ, ਅਗਰ ਬਤੂਲ ਨਹੀਂ ਕੁ ਰੋਵੇ ਅਸਾਂ ਰਾਤ ਕੁ ਆਰਾਮ ਕਰੂੰ, ਅਗਰ ਰਾਤ ਕੁ ਰੋਵੇ ਅਸਾਂ ਨਹੀਂ ਕੁ ਆਰਾਮ ਕਰੂੰ। ਇਹ ਗੱਲ ਸੁਣੀ ਨੇ, ਯਾ ਅਲੀ ਤੁਸਾਂ ਮੇਰੇ ਗਵਾਹ ਨਹੀਂ ਵੇ, ਮੈਂ ਤਾਂ ਕਦਾਂ ਉੱਚਾ ਕੁਰਾਨ ਹੀ ਨਹੀਂ ਪੜ੍ਹਾ। ਹਾ ਬਤੂਲ, ਬੜੀ ਅਜ਼ਮਤ ਵਾਲੀ ਸੈਣ, ਬੜੀ ਇੱਜ਼ਤ ਵਾਲੀ ਸੈਣ ਏ ਜਨਾਬ ਸੈਯਦਾ, ਹੁਣ ਪੜ੍ਹ ਗਈਆਂ ਜਨਾਬ ਖਤੀਜਾ ਈ ਜਹਾਨ ਤੋਂ ਟੁਰੇ। ਬਤੂਲ ਦਾ ਛੋਟਾ ਸਨ, ਪਿਓ ਦੇ ਕਰੀਬ ਆ ਕੇ ਰੋ ਕਿਆ, ਕਿਸ ਬਾਬਾ ਮੈਂ ਕੁੱਤਾ ਵਹਿਣ ਕਰਨ ਦੀ ਡਾਂ ਵੀ ਨਹੀਂ ਆਉਂਦੀ, ਬਾਬਾ ਮੇਰਾ ਛੋਟਾ ਸਨ ਏ, ਬਾਬਾ ਮੈਂ ਛੋਟੇ ਸਨ ਹੀ ਯਤੀਮ ਹੋ ਗਈ ਹਾਂ। ਇਹ ਬਤੂਲ ਬਾਬੇ ਦਾ ਸਰ ਝੋਲੀ 'ਚ, ਮਲਕਲ ਮੌਤ ਦੀ ਆਵਾਜ਼ ਆਈ ਹੈ, ਅਹਿਲ ਬੈਤ ਨਬੂਆ ਇਜਾਜ਼ਤ ਹੈ ਮੈਂ ਅੰਦਰ ਆ ਵਈਆਂ। ਜਨਾਬ ਸੈਯਦਾ ਫਰਮਾਨੇ, ਥੋੜ੍ਹੀ ਦੇਰ ਰੁਕ ਵੰਜ, ਮੇਰਾ ਬਾਬਾ ਆਰਾਮ ਪਿਆ ਕਰਦੇ। ਚੰਦ ਲਮ੍ਹਾਂ ਤੋਂ ਬਾਅਦ ਵਤ ਮਲਕਲ ਮੌਤ ਦੀ ਨਿਦਾ ਆਈ ਹੈ, ਆਏ ਅਹਿਲ ਬੈਤ ਇਜਾਜ਼ਤ ਹੈ ਮੈਂ ਅੰਦਰ ਆ ਵਈਆਂ। ਜਨਾਬ ਸੈਯਦਾ ਫਰਮਾਨੇ, ਮੈਂ ਆਖਾਂ ਨਹੀਂ ਜੋ ਮੇਰਾ ਬਾਬਾ ਆਰਾਮ ਪਿਆ ਕਰਦੇ, ਥੋੜ੍ਹੀ ਦੇਰ ਸਬਰ ਕਰੋ। ਤੀਜੀ ਦਫ਼ਾ ਲੈ ਜਾ ਤਬਦੀਲ, ਮਲਕਲ ਮੌਤ ਦੀ ਨਿਦਾ ਆਈ ਹੈ, ਮੈਂ ਕੋ ਅੰਦਰ ਆਵਣ ਦੀ ਇਜਾਜ਼ਤ ਦਿਓ, ਇਹ ਤੁਹਾਡੇ ਦਰਵਾਜ਼ੇ ਦੀ ਅਜ਼ਮਤ ਹੈ ਜੋ ਮੈਂ ਦਰਵਾਜ਼ੇ 'ਤੇ ਰੁਕ ਗਈ ਹਾਂ। ਲੈ ਜਾ ਤਬਦੀਲ, ਜਨਾਬ ਸੈਯਦਾ ਸੁਣੇ, ਜਿਬਰਾਈਲ ਦਾ ਲਹਿਜਾ ਸੁਣ ਕੇ, ਮੁਹੰਮਦ ਮਲਕਲ ਮੌਤ ਦਾ ਲਹਿਜਾ ਸੁਣ ਕੇ, ਮੁਹੰਮਦ ਮੁਸਤਫਾ ਦੀ ਧੀ ਰੁੰਨੀ, ਜਨਾਬ ਸੈਯਦਾ ਦੇ ਆਂਸੂ ਲੁੜ ਕੇ ਮੁਹੰਮਦ ਮੁਸਤਫਾ ਦੇ ਚਿਹਰੇ 'ਤੇ ਆਏ। ਸੈਯਦ ਉਲ ਮੁਰਸਲੀਨ ਦੀਆਂ ਅੱਖਾਂ ਖੁੱਲੀਆਂ, ਮੇਰੀ ਧੀ ਮੇਰੇ ਜੀਂਦੇ ਕਹਿ ਰੁਆਈ, ਬਾਬਾ ਦਰਵਾਜ਼ੇ 'ਤੇ ਕੋਈ ਨਿਦਾ ਪਿਆ ਦਿੰਦਾ, ਮੈਂ ਆਖੇ ਵੱਲ ਵੰਜ, ਮੇਰਾ ਬਾਬਾ ਆਰਾਮ ਪਿਆ ਕਰਦੇ। ਕਾਇਨਾਤ ਦੇ ਨਬੀ ਦੀ ਢਾਹ ਨਿਕਲ ਗਈ ਹੈ, ਬਤੂਲ ਤੇਰੇ ਦਰਵਾਜ਼ੇ 'ਤੇ ਉਹ ਰੁਕੀਏ ਜਿਹੜਾ ਕਹਿਣ ਦੇ ਦਰਵਾਜ਼ੇ 'ਤੇ ਨਹੀਂ ਰੁਕਾ। ਮਲਕਲ ਮੌਤ ਤੇਰੇ ਤੂੰ ਇਜਾਜ਼ਤ ਖੜਾ ਮੰਗਦਾ, ਇਤਨੀ ਅਜ਼ਮਤ ਵਾਲਾ ਦਰਵਾਜ਼ਾ, ਰੱਬ ਜਾਣੇ ਮੁਸਲਮਾਨਾਂ ਉਹ ਦਰਵਾਜ਼ੇ ਨੂੰ ਬਹਾ ਕਿਵੇਂ ਲਈ। ਜਿਹੜੇ ਮਕਸਦ ਵਾਸਤੇ ਗੱਲਾਂ ਸ਼ੁਰੂ ਕੀਤੀਆਂ, ਦੁੱਖ ਸ਼ੁਰੂ ਕੀਤੇ, ਜਨਾਬ ਸੈਯਦਾ ਦੇ ਬਾਬੇ ਦੇ ਟੁਰ ਵੰਜਣ ਤੋਂ ਬਾਅਦ ਬੁਰਕਾ ਸ਼ਰੀਅਤ ਦਾ ਪੈਸ, ਹਸਨ ਅਤੇ ਹੁਸੈਨ ਨੂੰ ਨਾਲ ਲੈਸ, ਨਾਲ ਜਨਾਬ ਸੁਲੇਮਾਨ। ਕਾਇਨਾਤ ਦੇ ਅਮੀਰ ਦੀ ਢਾਹ ਨਿਕਲੀ ਹੈ, ਬਤੂਲ ਕਿਨ ਤਿਆਰ ਹੈ? ਯਾ ਅਲੀ ਮੈਂ ਆਪਣਾ ਹੱਕ ਮੰਗਣ ਪਈ ਵਹਿੰਦੀ ਹਾਂ। ਹੱਕ ਦਾ ਨਾਮ ਆਇਆ ਹੈ? ਕਾਇਨਾਤ ਦੇ ਅਮੀਰ ਨੇ ਡਿੱਠਾ, ਬਤੂਲ ਜ਼ਮਾਨਾ ਬਦਲ ਗਿਆ ਹੈ, ਦੌਰ ਤਬਦੀਲ ਹੋ ਗਈ ਹੈ, ਹੁਣ ਤੇਰੇ ਬਾਬੇ ਦਾ ਦੌਰ ਨਹੀਂ, ਤੇਰੇ ਬਾਬੇ ਦੇ ਉਮਤੀ ਤਖ਼ਤ 'ਤੇ ਬਹਿ ਗਏ। ਸੋਚ ਕੇ ਵੰਜੇ, ਯਾ ਅਲੀ ਵੰਜਣਾ ਜ਼ਰੂਰ ਹੈ, ਇੰਜ ਨਾ ਆਖੇ ਜੋ ਬਤੂਲ ਸਾਡੇ ਕੋਲ ਹੱਕ ਮੰਗਾ। ਬੁਰਕਾ ਸ਼ਰੀਅਤ ਦਾ ਪਾ ਕੇ ਤੁਰ ਪਈ ਹੈ ਜਨਾਬ ਸੈਯਦਾ, ਕਾਇਨਾਤ ਦਾ ਅਮੀਰ ਨਾਲ ਏ, ਹਸਨ ਅਤੇ ਹੁਸੈਨ ਨਾਲ ਏ। ਬੀਬੀ ਦੇ ਜ਼ਿਹਨ 'ਚ ਇੱਕ ਗੱਲ ਆਈ, ਜਿਹੜਾ ਜਨਾਬ ਸੈਯਦਾ ਵਸਦੇ ਦੌਰ 'ਚ ਮੁਹੰਮਦ ਮੁਸਤਫਾ ਦੇ ਸਾਹਮਣੇ ਆਵਿਆ, ਆਪਣੇ ਕਰੀਮ ਬਾਬੇ ਦੇ ਸਾਹਮਣੇ ਆਵਿਆ, ਮੁਹੰਮਦ ਮੁਸਤਫਾ ਤੂੰ ਮਿੰਬਰ ਛੁੱਟ ਵੰਜਿਆ।
बीबी दे देन चुआ गल, आज मैं बाबे दे दरबार पे वैनी आ, तूने मेरे बाबे दा दरबार है, मेरा बाबा नहीं मेरे बाबे दे उमती तो मौजूद है। मैं बतूल दी इज्जत होसी, मैं बतूल दा एहतराम कर सन। इनू जनाब सैयदा दा पहला कदम दरबार चाहे, मुसलमान हिक बैद चेहरा तो दे दे रहे। हमने पढ़ गया हिक नहीं दो नहीं, पूरे त्रै घंटे जनाब सैयदा दरबार चाह के खड़े रहे। त्रै घंटे तो बाद मिंबर ते बावन वाला पूछदा है, मुहम्मद दी दरबार क्यों आए हो? बीबी पाक फरमाए, मैं हक मंगण आई हाँ। इन्हें हक का नाम है? ये दिन कोई गवाह है तो पेश कर। बीबी पाक हसन दे पासे रिठा, हुसैन दे पासे रिठा, रो के फरमाने, मुसलमानों मेरा हसन मेरा गवाह है, मेरा हुसैन पुत्र मेरा गवाह है। मिंबर ते बावन वाला आदे, ये गवाह ना मंजूर हैं, क्यों जो तेरे घर दे हैं? जनाब सैयदा तड़पिए, रो के फरमाए, मुसलमानों हया करो, जनाब ईसा अपनी माँ मरियम दी गवाही दे सकता है, मेरे हसन ते हुसैन गवाही नहीं दे सकते। यदि ना मंजूर हैं, बाबे दे हत्थां दे लिखी सन्नत पेश कर। जनाब सैयदा प्यू दे हत्थां दे लिखी सन्नत पेश की, मिंबर दे बावन वाले दे हत्थां ते सन्नत आईए। मिंबर दी कसम है, अजा सन्नत दे आवण दी देर आई, सन्नत पुरजे पुरजे होई है। इथाई जनाब सैयदा रोंदी रोंदी मिट्टी ते बह गई है। मिंबर दे बावन वाले दे पासे देख के रो रे एक पै फरमानन, मेरे प्यू दा तख्त संभाल के दई, कानून उंदे बदला नहीं, हक नहीं देंदा ता ना पिया दे, उंदे लिखे हुए कू जुठला नहीं। बीबी पाक फरमानन, कत्ल हुसैन ते कैद जैनब, मेरे सामने मोहरा ला नहीं, मेरे पुत्र कुठे मैं सहवे सा, मेरी धी बाजार रुला नहीं। बीबी पाक फरमाइंदी, मेरी डाढ़ी परदादार धीए, अली दी धी आंसू कबूल फरमावे। सन्नत दे पुरजे रिठे ने, तड़पिए जनाबे सैयदा जिवें पक्षी नूं गद लगदा है, ते रो रो के खड़े दिन, मेरे प्यू दा तख्त संभाल गए दई, कानून उंदे बदला नहीं, हक नहीं देंदा ता ना पिया दे, उंदे लिखे होए कू जुठला नहीं। बीबी पाक रो के फरमाने, कतल हुसैन ते कैद जैनब, मेरे सामने मोहरा ला नहीं, रो के दिए, मेरे पुत्र कुठे मैं सहवे सा, मेरी धी बाजार रुला नहीं। मेरी डाडी परदादार धीए, प्यू दे तख दे कानून बदल दे रिठन, सन्नत दे पुरजे होन, जिगर ते हथ है जनाबे सैयदा दा, रोंदी रोंदी जमीन ते बैठी है। मिंबर आले मुहम्मद दी कसम, अपने हथां दे नाल अपने बाबे दी सन्नत दे पुरजे चुनदी रहीए। एक एक पुरजा चावया, अखा ना लाव्या, हां ना लाव्या, पुरजा चावया मंजर केड़े, देखे वल वल हुसैन दोहा। एक पुरजा चावया शबीर, दरो के देखिया, आख्या देख टुकड़े चवींदे इंजन। हसन अगे वधे, अम्मा जान मैं आया होया, नाना सलेमान मौजूद, बाबा अली मौजूद है, एक एक टुकड़ा चाहते वे मेरे बिरा गरीब दो दे दे वे। खैर त है, उमेले जनाब सैयदा तड़प गए, रो के फरमानन, मेरा सोना बचड़ा इंदो ई वास्ते रे दियां दसेंदी पियां, जदा टुकड़े चावणे पोवनी इंज चवीन। अम्मा जान राज खोलो, के पे फरमाए दे वे। उमेले जनाब सैयदा रो के फरमाए, हसन तेरे टुर वंजन तो बाद जरा मेरे पुत्र हुसैन मुसलमान वतन ते ना रहन देसन, एक पुरजा दा तऊं पया दियां डा, मुहर्रम दा ॾींहं होसी, करबला दा मैदान होसी, जुम्मे दा रोज होसी, इक टिजरी तेरा पुत्र होसी, जंदा नाम कासिम घोड़े दी ज़ीन तो औखा लासी। शबीर दे पहुंचण तो पहले जनाब सैयदा फरमाने, सजे दे घोड़े खबे भजवे सन, खबे दे घोड़े सजे भजवे सन, तेरे पुत्र दी लाश पमाल होवे सी, तऊं हुसैन कुड़ सेंदी पया, जना टुकड़े चावणे पोवनी इन चवीन। यो मंजर इठे जनाब सैयदा रोंदी होई वापस वली, मिंबर आले मुहम्मद दी कसम, जदा बाबे दे दरबार च बतूल गई आई, सर देवाल सियान जना वली है, त्रै घंटन जनाब सैयदा सर देवाल सुफेद हो गए,
ਮਿੰਬਰ ਆਲੇ ਮੁਹੰਮਦ ਦੀ ਕਸਮ ਇਹਨੂੰ ਜਨਾਬ ਫਿਜ਼ਾ ਸਭ ਤੋਂ ਪਹਿਲੇ ਅੱਗੇ ਆਓ ਕੇ ਪੁੱਛਾਂ ਨੇ ਸੈਯਦਾ ਦਰਬਾਰ ਜੋ ਗਿਆ ਵੇ ਦਰਬਾਰ ਦਾ ਹਾਲ ਉਹ ਹੱਕ ਮਿਲੇ ਜਾਂ ਕੋਈ ਨਾ ਉਹ ਵੇਲੇ ਮੁਹੰਮਦ ਦੀ ਧੀ ਰੋਂਦੀ ਰੋਂਦੀ ਮਿੱਟੀ 'ਤੇ ਬਹਿ ਗਈ ਏ ਰੋ ਕੇ ਆਖਸ ਰੰਗ ਬਦਲ ਗਏ ਦਰਬਾਰਾਂ ਦੇ ਅਤੇ ਹਾਲਾ ਉੱਥੇ ਤਬਦੀਲ ਜਿਹੜਾ ਰੰਗ ਦਰਬਾਰ ਦਾ ਦੇਖਾਈਆਂ ਮੈਨੂੰ ਪੈ ਗਈ ਹੋਰ ਠੀਕ ਆ ਦੋ ਮੈਂ ਉਹ ਨਹੀਂ ਬਚਦੀ ਚਾਦਰ ਉਹ ਮੇਰੀ ਆਲੀਆ ਦੀ ਨਾ ਪੁੱਛ ਫਿਜ਼ਾ ਤਫਸੀਲੇ ਉਹ ਜਿਹੜੀ ਟੁਰ ਨਹੀਂ ਸਕਦੀ ਵਿੱਚ ਵਿਹੜੇ ਦੇ ਕਿਵੇਂ ਟੁਰ ਸੀ ਨਾ ਨਾ ਹਾਲਾਤ ਬਦਲ ਗਏ ਕੱਛੀਆ ਲਿਓ ਚੜ ਪੀਏ ਤਰੇ ਜਮਾ ਦੀ ਲੁਸਾਨੀ ਦਾ ਨੀ ਇਹ ਉਹ ਨਹੀਂ ਇਹ ਜਿਹੜੇ ਨੀ ਜਨਾਬ ਸੈਯਦਾ ਉਹਦੀ ਔਲਾਦ ਯਤੀਮ ਹੋਈ ਇਹ ਜਿਹੜੇ ਨੀ ਹਸਨ ਯਤੀਮ ਹੋਏ ਜਿਹੜੇ ਨੀ ਆਲੀਆ ਦਿਵਾਉਲ ਖੁੱਲ ਗਏ ਤਰੈ ਜਮਾ ਦੀ ਲਸਾਨੀ ਦਾ ਨੀ ਸੱਜਣ ਆਉਲੀ ਮਹਿਲਾ ਦੇ ਦੀ ਮਹਿਮਾ ਉਹਨਾਂ ਚੰਦ ਵਸੀ ਤਾਈਨ ਯਾਦ ਰੱਖੇ ਕਹਿਣਾ ਉਹਦੇ ਅਮੀਰ ਰਾਜ ਰੁਨੇ ਬਤੂਲ ਲਸਾਉ ਕੇ ਆਖਣਾ ਚਾਹੁੰਦੇ ਬੀਬੀ ਪਾਉ ਕਹਿਣਾ ਉਹਦੇ ਅਮੀਰ ਦੇ ਪਾਸੇ ਦੇ ਕੇ ਰੋ ਰੋ ਕੇ ਪਫਰ ਮੈਨਨ ਇਹ ਗੱਲ ਯਾਦ ਰੱਖੇ ਮੇਰਾ ਵਾਕੇ ਤੇ ਅਖੀਰ ਦਾ ਆ ਮੇਰਾ ਵਾਕੇ ਤੇ ਅਖੀਰ ਦਾ ਆ ਗਿਆ ਹੈ ਮੀਨਾ ਤੁਜੜੀ ਮੇਰਾ ਜ਼ਖੇ ਮੀ ਮਈਆ ਤੋ ਹੈਗਾ ਸੁਬਾ ਤੂੰ ਮੇਰਾ ਜ਼ਖੇ ਮੀ ਮਈਆ ਕਿਆ ਤੂੰ ਇੱਕ ਮੌਲਾ ਢੇਰ ਲੁਕਾ ਵੇ ਮੇਰਾ ਨੌਕਰਾ ਇਹ ਪਹਿਲੀ ਵਸੀਅਤ ਕੀਤੀ ਨੇ ਅਗਲੀ ਵਸੀਅਤ ਇਹੋ ਜਿਹੀ ਕੀਤੀ ਨੇ ਮਦੀਨਾ ਮੁਹੰਮਦ ਦਾਹਲ ਗਈ ਹੈ ਕਹਿਣਾ ਉਹਦੇ ਅਮੀਰ ਦੇ ਪਾਸੇ ਦੇ ਕੇ ਕਿ ਜਨਾਬ ਸੈਯਦਾ ਉਹ ਜਿਹੜੀ ਗੱਲ ਕੀਤੀ ਹੈ ਰੋ ਕੇ ਪਿਆ ਦੇਣ ਜਿੰਨਾ ਤਾਰ ਮੈਂ ਕੋ ਭਾਲ ਇਹ ਜਿੰਨਾ ਪਾਕ ਗਵਾ ਚੁੱਠਲਾ ਇਹ ਹਨ ਉਹ ਮੇਰੇ ਜਨਾਜ਼ੇ ਨਾ ਆਵੇਨ ਉਹ ਕੌਣ ਜਨਾਜ਼ੇ ਆਵੇਂ ਜਿਨਾ ਹੱਥ ਪਾਸੇ ਰੱਖਵਾ ਹੇ ਮੇਰਾ ਵਕੇ ਤੇ ਅਖੀਰ ਦਾ ਆ